नमस्कार दोस्तों, मैं थोड़ा दोस्त मनु मोड़ ते इंटरनेट का जो कॉन्सेप्ट है उस रिलेटेड मैं पहले तुम्हें एक क्लास प्रोवाइड करवा दी है। जो तुम वो वीडियो नहीं देखी तो इस वीडियो के एंड स्क्रीन में तुम्हें उस क्लास का मैं लिंक दे देंगे, उस पर क्लिक करके तुम वो वीडियो एक बार विजिट जरूर कर लियो। एंड जो भी कैंडीडेट डिजिटल लिटरेसी रिलेटेड बेस्ट बुक फाइंड कर रहे हैं तो बुक का लिंक भी मैं वीडियो के डिस्क्रिप्शन में दे दिता है, उससे जाके तुम क्लिक करके ऑनलाइन अमेजोन तो कैश ऑन डिलीवरी से यह बुक ऑर्डर कर सकते हो। सर हूँ आप ज़्यादा टाइम वेस्ट नहीं करते, आप अज की क्लास स्टार्ट कर लेनी है। तो अब आप गल करेंगे सब तो पहला सर्च इंजन बारे। सर्च इंजन इंटरनेट की दुनिया में होंगे की है, इंटरनेट की दुनिया में सर्च इंजन का काम की है। दोस्तों सब तो पहला इसकी डेफिनेशन आप रीड कर लेने कि जो सर्च इंजन होंगे यह एक सॉफ्टवेयर होंगे, जिमें कि आप कोई भी ब्राउजर ओपन करते हैं उससे कोई भी आप जो सब तो पहले सर्च करने वास्ते गूगल से आप टाइप करते हैं तो वह गूगल की है, सर्च इंजन है। सिंपल तौर पर जो तुम कोई सोंग डाउनलोड करना है सब तो पहले गूगल में उसका नाम टाइप करोगे सोंग का, उस तो बाद जो कि है सर्च इंजन है तो यह अपन वैब पेज पर लेके जाएगा, जिड़े भी सोंग दे अपना डाउनलोड करना है उसके वैब पेज से अपन ले जाएगा। तो इस वैब पेज से हम जिन्हें भी गाने होंगे जोड़ा भी डाटा होगा वह कितने स्टोर होंगे, वह वैब क्रॉलर स्टोर होंगे, जितने मतलब कि वैब पेजस का जोड़ा भी डाटा होंगे जिथे स्टोर करते हैं उसनों वैब क्रॉलर कहा जाता है। तो एग्जाम क्वेश्चन बनया से पिछली बार यह कि वैब क्रॉलर का दूजा नाम की है, तो याद रखना तुम वैब स्पाइडर वैब क्रॉलर का ही दूजा नाम है। एग्जाम अपने तो सर्च इंजनों के बारे भी पूछ लिया जाता, मतलब कि चार कोई नैटवर्क रिलेटड नाम दसते हैं तो उन्होंने पूछ लिया जाता कि इन्होंने सर्च इंजन कौन है। तो मेन जो एग्जाम पूछे जाने वाले सर्च इंजन के नाम तुम इतने नोट कर लो, गूगल सब तो बेस्ट सर्च इंजन है, उस तो बाद बिंग, याहू भी एक सर्च इंजन है, आस्क डॉट कॉम, AOL अमेरिकन ऑनलाइन इसकी फुल फॉर्म है, तो बायडू यह चाइनीज़ जिहड़ा सर्च इंजन है, तो डक डक भी यह चाइनीज़ जिहड़ा सर्च इंजन है। तो यह काफ़ी इंपोर्टेंट सर्च इंजन के नेम ने, इन्हों नोट कर लो तो याद कर लो। एंड इस तो बाद गल करिए कुकीज़ की, कुकीज़ का अपने इंटरनेट यूज़ करने काम क्यों होंगे। जो तो असी सर्च इंजन पर जाके किसी भी चीज़ की खोज करते हैं तो यह खोज जो भी आप टाइप करते हैं उसका रिकॉर्ड इन्हों को सेव होता रहा, वो सेव कितने होंगे कुकीज़ राही सर्वर में भी स्टोर होता रहा, यह जो भी आप सर्च करते हैं। हुण एग्जाम्पल के तौर पर समझो जे तुम अज यूट्यूब पर सिद्धू मूसेवाला का कोई सोंग सर्च कर रहे हो तो एक दो दिन बाद फिर यूट्यूब पर कुछ सर्च करोगे तो सब तो पहला लिस्ट जी ओपन होंगी है तो उत्थे तुहानू सिद्धू मूसेवाले का जिहड़ा सर्च किया अज उसका नाम सामने शो हो जाता है। क्यों शो होता है, क्योंकि जो कुकीज़ होंगी है उस वैबसाइट की यूट्यूब की जो कुकीज़ होंगी है अपने डिवाइस में वो सेव हो जाएं ने, तो यह कुकीज़ जो सर्वर में जो भी आप सर्च करना चाहते हैं उस भी स्टोर करता रहता है ताकि सर्वर को पता लग सके कि यह किस टाइप की वीडियोज़ देखना चाहता है, तो उसी रिलेटड अपन एड्स भी देखने को मिलती हैं। ओके दोस्तों, उम्मीद है तुम्हें यह गल समझ से आ गई होगी, जो समझ से आ गई है तो वीडियो में यस लिख के कमेंट जरूर कर दो। मोस्टली कुकीज़ का की काम है, यह ट्रैक वैबसाइट एक्टिविटी, वैबसाइट की जी एक्टिविटी है उन्होंने ट्रैक करती है, तो सर्च एक्टिविटी जो भी आप सर्च किया है उसनों यह ट्रैक करती है, किमें करती है जो आप कुछ भी सर्च करते हैं तो उस रिलेटड स्माल टैक्सट फाइल यह अपने ब्राउजर में सेव कर देती है, ब्राउजर या अपने जो भी क्लाइंट आप यूज़ कर रहे हैं उस ऑटोमैटिकली यह सेव कर देती है, तो जो इन्हों जो सर्वर होंगे उसको पता लग जाता है कि यह इस रिलेटड सर्च कर सकता है, तो ऑप्शन इसके पहला ही इसके सामने रख दो। ओके दोस्तों, इस तो बाद आप गल कर लेने वैबसाइट बारे, वैबसाइट होंगी की है, वैबसाइट जी वैब पेज पन्नों का संग्रह होंगी है, मतलब वैबसाइट आप कुछ भी सर्च करते हैं तो एक आपको सब तो पहला वैबसाइट का पेज आपको देखने को मिलता है जिस दे फस्ट पेज में आप होम पेज कहने। एग्जाम यह क्वेश्चन भी पूछा गया कई बार कि वैब पेज के फस्ट पेज में आप कहने तो होम पेज कहने। एग्जाम्पल के तौर पर हूँ आप गूगल से सर्च कर लिया फेसबुक, तो अपने को फेसबुक डॉट कॉम की जी वैब पेज है वह ओपन हो जाएगा। उस तो बाद करना होंगे अपन लॉग इन करना होंगे अपना आई डी तो पासवर्ड फिल करके, तो उस चीज़ में की कहने आप वैब पोर्टल यूज़ करना आप कहने। होम पेज से जोड़ा मतलब वैब पेज से वह उदों तक से जो तक आप लॉग इन नहीं किया, जो फस्ट पेज से यानी जो होम पेज से उसनों आप वैब पेज कहने। उस तो बाद जो आप आई डी पासवर्ड फिल करके फेसबुक में यूज़ कर लग जाने तो उसनों आप वैब पोर्टल कहने। और किसी भी वैबसाइट से जो भी डाटा है जो भी समग्री है तो उसनों CSM यानी कंटेंट मैनेजमेंट सिस्टम कहा जाता है। हूँ एग्जाम काफ़ी बार एक क्वेश्चन बनता है कि मोबाइल और कंप्यूटर जो वैबसाइट है
ਉਹ ਦੋਨਾਂ 'ਤੇ ਸੇਮ ਤਰ੍ਹਾਂ ਦੀ ਖੁੱਲ੍ਹਦੀ ਹੈ। ਇਹ ਕਿਉਂ ਖੁੱਲ੍ਹਦੀ ਹੈ, ਇਸ ਦਾ ਮਤਲਬ ਪ੍ਰੋਸੈਸ ਕੀ ਹੈ, ਕੀ ਰੀਜ਼ਨ ਹੈ, ਦਾ ਇਸ ਦਾ ਰੀਜ਼ਨ ਆਪਾਂ ਨੂੰ ਯਾਦ ਰੱਖਣਾ ਹੋਗਾ ਕਿ ਇਸ ਨੂੰ ਰਿਸਪੋਂਸਿਵ ਪ੍ਰੋਸੈਸ ਕਿਹਾ ਜਾਂਦਾ ਹੈ। ਤਾਂ ਕਰਕੇ ਇਹ ਮੋਬਾਈਲ 'ਤੇ ਵੀ ਉਸ ਤਰ੍ਹਾਂ ਦੀ ਹੀ ਸਾਈਟ ਦਿਖੂਗੀ, ਆਪਾਂ ਨੂੰ ਫੇਸਬੁੱਕ ਤੋਂ ਲਗਾ ਲਓ, ਮੋਬਾਈਲ 'ਤੇ ਵੀ ਅਤੇ ਕੰਪਿਊਟਰ 'ਤੇ ਵੀ ਸੇਮ ਹੀ ਜੋ ਸਾਈਟ ਹੁੰਦੀ ਹੈ, ਫੀਚਰ ਹੁੰਦੇ ਆ, ਆਪਾਂ ਨੂੰ ਸ਼ੋ ਹੁੰਦੇ ਆ। ਇਹ ਕਿਉਂ ਹੁੰਦੇ ਆ, ਰਿਸਪੋਂਸਿਵ ਪ੍ਰੋਸੈਸ ਕਰਕੇ ਇਹ ਸ਼ੋ ਆਪਾਂ ਨੂੰ ਹੁੰਦਾ ਹੈ। ਇਸ ਤੋਂ ਇਲਾਵਾ ਕਾਫੀ ਵਾਰ ਵੈਬਸਾਈਟ ਲੈਂਗੁਏਜ ਬਾਰੇ ਵੀ, ਵੈਬਸਾਈਟ ਦੀ ਭਾਸ਼ਾ ਬਾਰੇ ਵੀ ਪੁੱਛ ਲਿਆ ਜਾਂਦਾ ਹੈ ਕਿ ਕਿਹੜੀ ਭਾਸ਼ਾ ਵਿੱਚ ਆਪਾਂ ਵੈਬਸਾਈਟ ਬਣਾ ਸਕਦੇ ਹਾਂ। ਤਾਂ ਆਪਾਂ ਨੂੰ ਯਾਦ ਰੱਖਣਾ ਹੋਵੇਗਾ, ਨੋਰਮਲੀ ਜਿਹੜੀ ਵੈਬਸਾਈਟ ਕਿਹੜੀ ਲੈਂਗੁਏਜ ਵਿੱਚ ਬਣਦੀ ਹੈ, ਤਾਂ HTML ਜਿਸ ਦਾ ਫੁੱਲ ਫਾਰਮ ਹੈ ਹਾਈਪਰ ਟੈਕਸਟ ਮਾਰਕਅਪ ਲੈਂਗੁਏਜ, ਅਤੇ CSS ਜਿਸ ਦਾ ਫੁੱਲ ਫਾਰਮ ਹੈ ਕਾਸਕੈਡਿੰਗ ਸਟਾਈਲ ਸ਼ੀਟ, ਇਸ ਤੋਂ ਇਲਾਵਾ ਜਾਵਾਸਕ੍ਰਿਪਟ, PHP ਹਾਈਪਰ ਟੈਕਸਟ ਪ੍ਰੀ ਪ੍ਰੋਸੈਸਰ ਇਸ ਦੇ ਫੁੱਲ ਫਾਰਮ ਹੈ। ਤਾਂ ਆਪਾਂ ਨੂੰ ਇਹ ਤਿੰਨ ਚਾਰ ਜਿਹੜੇ ਵੈਬਸਾਈਟ ਲੈਂਗੁਏਜ ਦੇ ਨਾਮ ਯਾਦ ਰੱਖਣੇ ਹੋਣਗੇ। ਦੋਸਤੋ, ਅੱਗੇ ਚੱਲਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਤੁਹਾਡੇ ਲਈ, ਜੇ ਤੁਸੀਂ ਲਿਟਰੇਸੀ, ਕੰਪਿਊਟਰ ਸਾਇੰਸ ਐਂਡ ਪੋਲਟੀ ਦੇ ਇੰਪੋਰਟੈਂਟ ਕੁਐਸਚਨਾਂ ਦੀ PDF ਫਾਈਲ ਨੂੰ ਬਾਏ ਕਰਨਾ ਚਾਹੁੰਦੇ ਹੋ, ਜਿਸ ਦਾ ਪ੍ਰਾਈਸ ਸਿਰਫ 44 ਰੁਪੀਸ ਹੈ, ਤਾਂ ਇਹ ਮੇਰਾ ਇੰਸਟਾਗ੍ਰਾਮ ਆਈਡੀ ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਪੂਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਇਸ ਇੰਪੋਰਟੈਂਟ PDF ਫਾਈਲ ਨੂੰ ਬਾਏ ਕਰ ਸਕਦੇ ਹੋ। ਐਂਡ ਕਾਫੀ ਕੈਂਡੀਡੇਟਸ ਨੇ ਇਹ PDF ਆਲਰੇਡੀ ਬਾਏ ਕਰ ਲਿਆ, ਜੇ ਤੁਸੀਂ ਵੀ ਆਪਣੇ ਐਗਜ਼ਾਮ ਦੀ ਤਿਆਰੀ ਨੂੰ ਪਰਫੈਕਟ ਬਣਾਉਣਾ ਚਾਹੁੰਦੇ ਹੋ ਤਾਂ ਇਸ PDF ਫਾਈਲ ਨੂੰ ਜ਼ਰੂਰ ਬਾਏ ਕਰ ਲਿਓ। ਉਸ ਤੋਂ ਬਾਅਦ ਐਗਜ਼ਾਮ ਵਿੱਚ ਪੁੱਛ ਲਿਆ ਜਾਂਦਾ ਹੈ ਕਿ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਨੈਟਵਰਕ ਬਣਾਉਣ ਲਈ ਵਰਤੀ ਜਾਣ ਵਾਲੀ ਜਿਹੜੀ ਵੈਬਸਾਈਟ ਹੁੰਦੀ ਹੈ ਉਸ ਨੂੰ ਕੀ ਕਹਿੰਦੇ ਆਪਾਂ, ਸੋਸ਼ਲ ਨੈਟਵਰਕਿੰਗ ਸਾਈਟ, ਜਿਵੇਂ ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਟਵਿੱਟਰ ਹੋ ਗਿਆ, ਇਹ ਸਾਰੀ ਜੋ ਸੋਸ਼ਲ ਨੈਟਵਰਕਿੰਗ ਸਾਈਟ ਹੁੰਦੀਆਂ ਨੇ, ਇਹਨਾਂ ਵੈਬਸਾਈਟ ਥਰੂ ਆਪਾਂ ਕੁਝ ਖਰੀਦ ਸਕਦੇ ਹਾਂ ਜਾਂ ਵੇਚ ਸਕਦੇ ਹਾਂ, ਜਿਵੇਂ ਐਮਾਜ਼ੋਨ ਹੋ ਗਿਆ, ਫਲਿੱਪਕਾਰਟ ਹੋ ਗਿਆ, ਇਹਨਾਂ ਵੈਬਸਾਈਟਾਂ ਨੂੰ ਆਪਾਂ ਕੀ ਕਹਿੰਦੇ ਹਾਂ, ਈ ਕਮਰਸ ਵੈਬਸਾਈਟ ਆਪਾਂ ਕਹਿ ਦਿੰਦੇ ਹਾਂ। ਹੁਣ ਵੈਬਸਾਈਟ ਬਾਰੇ ਆਪਾਂ ਪੜ੍ਹ ਹੀ ਰਹੇ ਹਾਂ, ਤਾਂ ਇਹ ਗੱਲ ਤੋਂ ਵੀ ਜਾਣੂ ਆਪਾਂ ਨੂੰ ਹੋਣਾ ਚਾਹੀਦਾ ਹੈ ਕਿ ਜਿਹੜਾ ਫਸਟ ਵੈਬ ਪੇਜ ਸੀ ਉਹ ਕਦੋਂ ਕ੍ਰੀਏਟ ਹੋਇਆ ਸੀ। ਤਾਂ 6 ਅਗਸਤ 1991 ਵਿੱਚ CERN ਨਾਮਕ ਦੀ ਵੈਬਸਾਈਟ ਕ੍ਰੀਏਟ ਕੀਤੀ ਗਈ ਸੀ। ਇਹ ਕਿਉਂ ਕੀਤੀ ਗਈ ਸੀ, ਯੂਰੋਪੀਅਨ ਆਰਗੇਨਾਈਜੇਸ਼ਨ ਫੋਰ ਨਿਊਕਲੀਅਰ ਰਿਸਰਚ ਵਾਸਤੇ ਇਹ ਜਿਹੜੀ ਫਸਟ ਵੈਬ ਪੇਜ ਦਾ ਨਿਰਮਾਣ ਹੋਇਆ ਸੀ ਕਦੋਂ ਹੋਇਆ ਸੀ, 6 ਅਗਸਤ 1991 ਵਿੱਚ। ਹੁਣ ਗੱਲ ਕਰੀਏ ਇੱਕ ਹੋਰ ਇੰਪੋਰਟੈਂਟ ਟੋਪਿਕ, ਆਪਣਾ URL ਜਿਸ ਦਾ ਫੁੱਲ ਫੋਰਮ ਯੂਨੀਫੋਰਮ ਰਿਸੋਰਸ ਲੋਕੇਟਰ ਹੈ। ਤਾਂ ਹੁਣ ਇਹ ਹੁੰਦਾ ਕੀ ਹੈ, ਹੁਣ ਤੁਸੀਂ ਇਸ ਫੋਟੋ ਵਿੱਚ ਦੇਖ ਸਕਦੇ ਹੋ, ਮੈਂ ਐਮਾਜ਼ੋਨ ਸਰਚ ਕੀਤਾ ਸੀ ਆਪਣੇ ਗੂਗਲ ਵਿੱਚ, ਤਾਂ ਜਿਹੜਾ ਇਹ ਚੀਜ਼ ਹੈ ਇਸ ਨੂੰ ਆਪਾਂ ਕਹਿ ਦਿੰਦੇ ਹਾਂ URL। ਇਸ URL ਵਿੱਚ ਜੋ ਇੰਨਾ ਹਿੱਸਾ ਹੈਗਾ HTTP:// ਤਾਂ ਇਸ ਨੂੰ ਕੀ ਕਹਿੰਦੇ ਆਪਾਂ, ਪ੍ਰੋਟੋਕੋਲ ਹਾਈਪਰ ਟੈਕਸਟ ਟ੍ਰਾਂਸਫਰ, ਅਤੇ ਜਿਹੜਾ ਇਹ www ਇਸ ਨੂੰ ਆਪਾਂ ਕੀ ਕਹਿੰਦੇ ਹਾਂ, ਸਬ ਡੋਮੇਨ ਕਹਿੰਦੇ ਹਾਂ। ਅਤੇ ਜੋ ਐਮਾਜ਼ੋਨ ਹੈ ਇਹ ਐਮਾਜ਼ੋਨ ਨੂੰ ਆਪਾਂ ਕੀ ਕਹਿੰਦੇ ਹਾਂ, ਡੋਮੇਨ ਨੇਮ ਕਹਿੰਦੇ ਹਾਂ ਆਪਾਂ ਇਸ ਨੂੰ। ਅਤੇ ਇਸ ਤੋਂ ਇਲਾਵਾ ਜਿਹੜਾ .in ਜਾਂ .com ਜਾਂ .net ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦਾ, ਤਾਂ ਇਸ ਨੂੰ ਆਪਾਂ ਟੋਪ ਲੈਵਲ ਡੋਮੇਨ ਕਹਿ ਦਿੰਦੇ ਹਾਂ। ਇਸ ਤੋਂ ਬਾਅਦ ਕੁਝ ਹੋਰ ਆਪਾਂ ਥੋੜ੍ਹੇ ਜਿਹੇ ਇੰਪੋਰਟੈਂਟ ਨੋਟ ਕਰ ਲੈਂਦੇ ਹਾਂ। ਤਾਂ URL ਦਾ ਪੂਰਾ ਨਾਮ ਹੈ ਯੂਨੀਫੋਰਮ ਰਿਸੋਰਸ ਲੋਕੇਟਰ, ਪੂਰਾ ਨਾਮ ਹੈ। ਇਸ ਦੇ 2 ਪਾਰਟ ਹੁੰਦੇ ਨੇ, ਮੋਸਟਲੀ ਐਗਜ਼ਾਮ ਵਿੱਚ ਇਹ ਪੁੱਛਿਆ ਜਾਂਦਾ ਹੈ ਕਿ URL ਦੇ ਕਿੰਨੇ ਪਾਰਟ ਹੁੰਦੇ ਨੇ, ਤਾਂ ਮੋਸਟਲੀ ਆਪਾਂ 2 ਕਾਊਂਟ ਕਰਦੇ ਹਾਂ। ਨੰਬਰ 1 ਦੀ ਗੱਲ ਕਰੀਏ, ਪ੍ਰੋਟੋਕੋਲ ਹੈ ਆਈਡੈਂਟੀਫਾਇਰ, ਜਿਹੜਾ HTTP:// ਇਹ ਨੇ ਇਹ ਪ੍ਰੋਟੋਕੋਲ ਆਈਡੈਂਟੀਫਾਇਰ ਹੁੰਦੇ ਨੇ। ਇਸ ਤੋਂ ਇਲਾਵਾ ਰਿਸੋਰਸ ਨੇਮ ਨੇ, ਜਿਹੜਾ amazon.in ਸੀ ਇਸ ਨੂੰ ਆਪਾਂ ਰਿਸੋਰਸ ਨੇਮ ਕਹਿ ਦਿੰਦੇ ਹਾਂ। ਤਾਂ ਟੋਟਲ URL ਦੇ 2 ਪਾਰਟ ਹੁੰਦੇ ਨੇ। ਐਗਜ਼ਾਮ ਵਿੱਚ ਇਹ ਕੁਐਸਚਨ ਆ ਵੀ ਸਕਦਾ ਅਤੇ ਕਾਫੀ ਵਾਰ ਬਣਿਆ ਵੀ ਹੈ। ਇਹ ਗੱਲ ਤਾਂ ਰਹੀ URL ਦੀ, ਇਸ ਤੋਂ ਬਾਅਦ ਇੱਕ ਚੀਜ਼ ਹੋਰ ਹੁੰਦੀ ਹੈ ਇਸ ਵਿੱਚ, URI। ਆਖਿਰ ਇਹ URI ਹੁੰਦਾ ਕੀ ਹੈ, ਤਾਂ ਇਸਦੀ ਡੈਫੀਨੇਸ਼ਨ ਦੀ ਗੱਲ ਕਰੀਏ ਤਾਂ URI ਕੀ ਹੁੰਦੀ ਹੈ, URL ਪਲੱਸ URN ਦਾ ਕੋਂਬੀਨੇਸ਼ਨ ਹੁੰਦੀ ਹੈ। ਹੁਣ ਇਹਨਾਂ ਦੇ ਕੰਮ ਕੀ ਹੁੰਦੇ, ਜਦੋਂ ਆਪਾਂ ਇੰਟਰਨੈਟ ਯੂਜ਼ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ URI ਦੀ ਗੱਲ ਕਰੀਏ, ਜਿਸ ਦੀ ਫੁੱਲ ਫੋਰਮ ਯੂਨੀਫੋਰਮ ਰਿਸੋਰਸ ਆਈਡੈਂਟੀਫਾਇਰ ਹੈ। ਇਹ ਕੀ ਹੈ, ਆਪਾਂ ਜੋ ਵੀ ਆਪਾਂ ਇੱਥੇ ਦੇਖਿਆ ਸੀ, ਇਹ ਜਿਹੜਾ ਆਪਣਾ URL ਨੰਬਰ ਸੀ, ਇਹ ਇਸ ਵਿੱਚ ਨੇਮ ਅਤੇ ਐਡਰੈਸ ਫਾਈਂਡ ਕਰਨ ਵਿੱਚ ਹੈਲਪ ਕਰਦੀ ਹੈ। ਅਤੇ URL ਦੀ ਗੱਲ ਕਰੀਏ, ਯੂਨੀਫੋਰਮ ਰਿਸੋਰਸ ਲੋਕੇਟਰ ਹੈ, ਇਹ ਸਿਰਫ ਆਪਾਂ ਨੂੰ ਐਡਰੈਸ ਫਾਈਂਡ ਕਰਨ ਵਿੱਚ ਹੈਲਪ ਕਰਦੀ ਹੈ। ਅਤੇ URN ਦੀ ਗੱਲ ਕਰੀਏ ਤਾਂ ਇਹ ਸਿਰਫ ਆਪਣਾ ਨੇਮ ਫਾਈਂਡ ਕਰਨ ਦੀ ਹੈਲਪ ਕਰਦੀ ਹੈ। ਕਿਉਂਕਿ ਦੋਸਤੋ ਕਾਫੀ ਇੰਪੋਰਟੈਂਟ ਟੋਪਿਕ ਹੈ, ਸਿਰਫ ਵੀਡੀਓ ਨੂੰ ਦੇਖਿਆ ਨਾ ਕਰੋ, ਆਪਣੀ ਨੋਟਬੁੱਕ ਅਤੇ ਨਾਲ ਦੀ ਨਾਲ ਰਾਈਟ ਡਾਊਨ ਕਰਦੇ ਰਿਹਾ ਕਰੋ। ਇੰਟਰਨੈਟ ਰਿਲੇਟਡ ਇਹ ਆਪਣੀ ਸੈਕਿੰਡ ਵੀਡੀਓ ਹੈ, ਅਤੇ ਦੋਨਾਂ ਵੀਡੀਓ ਵਿੱਚ ਜਿੰਨੇ ਵੀ ਇੰਪੋਰਟੈਂਟ MCQ ਬਣਦੇ ਨੇ ਉਹਨਾਂ ਦੀ ਕਲਾਸ ਵੀ ਮੈਂ ਤੁਹਾਨੂੰ ਜਲਦ ਪ੍ਰੋਵਾਈਡ ਕਰਵਾ, ਪਰਫੈਕਟਲੀ ਤਿਆਰੀ ਕਰਨੀ ਹੈ ਮੇਰੀ ਕਲਾਸਿਸ ਥਰੂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਪਊਗਾ, ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਪਊਗਾ, ਅਤੇ ਇੱਕ ਕਮੈਂਟ ਵੀ ਜ਼ਰੂਰ ਕਰਨਾ ਪਊਗਾ।
ਆਪਾਂ ਦੇਖ ਲਈਨੇ ਯੂ ਆਰ ਆਈ ਯੂ ਆਰ ਐਲ ਅਤੇ ਯੂ ਆਰ ਐਨ ਯੂਜ਼ ਕਿੱਥੇ ਹੁੰਦੇ ਨੇ। ਜਦੋਂ ਵੀ ਆਪਾਂ ਕੁਝ ਸਰਚ ਕਰਦੇ ਹਾਂ ਤਾਂ ਇਸ ਤਰ੍ਹਾਂ ਦਾ ਜਿਹੜਾ ਆਪਾਂ ਨੂੰ ਐਡਰੈਸ ਇੱਥੇ ਯੂ ਆਰ ਐਲ ਐਡਰੈਸ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਹੈ। ਇੱਥੇ ਜੋ ਡੋਟ ਇਨ ਤੱਕ ਹੈ ਇਸ ਨੂੰ ਆਪਾਂ ਯੂ ਆਰ ਐਲ ਕਹਿ ਦਿੰਦੇ ਹਾਂ। ਇਸ ਤੋਂ ਬਾਅਦ ਦਾ ਜਿਹੜਾ ਵੀ ਪੂਰਾ ਪ੍ਰੋਸੈਸ ਹੈ ਇਹ ਮਤਲਬ ਕਿ ਪੂਰਾ ਜਿਹੜਾ ਵੀ ਹੈਗਾ ਇਹ ਜਿੰਨਾ ਵੀ ਆਪਣੇ ਕੋਲ ਦਿਖ ਰਿਹਾ ਇੱਥੇ ਇਸ ਨੂੰ ਆਪਾਂ ਯੂ ਆਰ ਆਈ ਕਹਿ ਦਿੰਦੇ ਹਾਂ। ਅਤੇ ਜੇ ਹੁਣ ਆਪਾਂ ਕੋਈ ਸਪੈਸੀਫਿਕ ਕਿਸੇ ਵੀ ਸਰਚ ਕਰਦੇ ਹਾਂ ਨੇਮ ਲਿਖ ਕੇ ਜਿਵੇਂ ਮੈਂ ਇੱਥੇ ਐਗਜ਼ਾਮਪਲ ਦੇ ਤੌਰ 'ਤੇ ਲਿਖਿਆ ਹੋਇਆ ਹੈਸ਼ ਟੀ ਸ਼ਰਟ ਤਾਂ ਇਸ ਨੂੰ ਸਿਰਫ ਆਪਾਂ ਨੇਮ ਕਹਿੰਦੇ ਹਾਂ ਯਾਨੀ ਯੂ ਆਰ ਐਨ ਕਹਿ ਦਿੰਦੇ ਹਾਂ। ਹੁਣ ਦੋਸਤੋ ਜੇ ਤੁਸੀਂ ਵੀ ਧਾਕੜ ਕਰੈਸ਼ ਕੋਰਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਇਹ ਮੇਰਾ ਇੰਸਟਾਗ੍ਰਾਮ ਆਈਡੀ ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਕਿ ਇਸ ਕਰੈਸ਼ ਕੋਰਸ ਵਿੱਚ ਸਟੱਡੀ ਮਟੀਰੀਅਲ ਮਿਲੇਗਾ, ਕਿਵੇਂ ਤੁਹਾਨੂੰ ਜਿਹੜੀ ਔਨਲਾਈਨ ਕਲਾਸਿਸ ਪ੍ਰੋਵਾਈਡ ਕਰਵਾਈ ਜਾਣਗੀਆਂ ਅਤੇ ਕਿੰਨੀ ਤੁਹਾਨੂੰ ਫੀਸ ਪੇ ਕਰਨੀ ਪਵੇਗੀ। ਹੁਣ ਜਿਨ੍ਹਾਂ ਕੈਂਡੀਡੇਟ ਵਿੱਚ ਪੰਜਾਬ ਪੁਲਿਸ ਵਿੱਚ ਸਿਲੈਕਸ਼ਨ ਲੈਣ ਦੀ ਅੱਗ ਹੈ ਉਹ ਇਸ ਇੰਸਟਾਗ੍ਰਾਮ ਆਈਡੀ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਇਸ ਕਰੈਸ਼ ਕੋਰਸ ਬਾਰੇ ਪੂਰੀ ਜਾਣਕਾਰੀ ਜ਼ਰੂਰ ਲੈਣਗੇ। ਓਕੇ ਦੋਸਤੋ, ਅੱਗੇ ਗੱਲ ਕਰੀਏ ਹੁਣ ਆਪਾਂ ਆਈ ਐੱਸ ਪੀ ਦੀ। ਇੰਟਰਨੈੱਟ ਸਰਵਿਸ ਪ੍ਰੋਵਾਈਡਰ ਇਜ਼ ਦਾ ਫੁੱਲ ਫੋਰਮ ਹੈ। ਅਤੇ ਜਿਵੇਂ ਜਿਹੜਾ ਵੀ ਆਪਾਂ ਸਿਮ ਯੂਜ਼ ਕਰਦੇ ਹਾਂ, ਬੀ ਐੱਸ ਐੱਨ ਐੱਲ ਦਾ ਹੋ ਗਿਆ, ਜੀਓ ਦਾ ਹੋ ਗਿਆ, ਏਅਰਟੈੱਲ ਦਾ ਹੋ ਗਿਆ, ਵੋਡਾਫੋਨ ਦਾ ਹੋ ਗਿਆ, ਕਹਿਣ ਦਾ ਮਤਲਬ ਜਿਹੜਾ ਸਿਮ ਆਪਾਂ ਯੂਜ਼ ਕਰਦੇ ਹਾਂ ਉਸ ਥਰੂ ਹੀ ਆਪਾਂ ਇੰਟਰਨੈੱਟ ਯੂਜ਼ ਕਰ ਰਹੇ ਹਾਂ ਤਾਂ ਉਸ ਕੰਪਨੀ ਨੂੰ ਆਪਾਂ ਇੰਟਰਨੈੱਟ ਸਰਵਿਸ ਪ੍ਰੋਵਾਈਡਰ ਮੰਨਦੇ ਹੁੰਦੇ ਹਾਂ। ਅਤੇ ਗੱਲ ਕਰੀਏ ਫਸਟ ਐੱਸ ਆਈ ਐੱਸ ਪੀ ਆਫ ਇੰਡੀਆ, ਇੰਡੀਆ ਵਿੱਚ ਪਹਿਲਾ ਜਿਹੜਾ ਇੰਟਰਨੈੱਟ ਸਰਵਿਸ ਪ੍ਰੋਵਾਈਡਰ ਕਿਹੜੀ ਕੰਪਨੀ ਸੀ ਤਾਂ ਬੀ ਐੱਸ ਐੱਨ ਐੱਲ, ਜਿਸਦੀ ਫੁੱਲ ਫੋਰਮ ਵਿਦੇਸ਼ ਸੰਚਾਰ ਨਿਗਮ ਲਿਮਿਟਡ ਹੈ। ਇਹ ਕਦੋਂ ਰਿਲੀਜ਼ ਕੀਤੀ ਸੀ ਇਹਨਾਂ ਨੇ ਇੰਟਰਨੈੱਟ ਸਰਵਿਸ, ਤਾਂ 14 ਅਗਸਤ 1995 ਵਿੱਚ ਜਿਹੜੀ ਫਸਟ ਵਾਰ ਇੰਡੀਆ ਵਿੱਚ ਇੰਟਰਨੈੱਟ ਸਰਵਿਸ ਪ੍ਰੋਵਾਈਡ ਕੀਤੀ ਗਈ ਸੀ। ਕਿਹਦੇ ਦੁਆਰਾ ਕੀਤੀ ਗਈ ਸੀ? ਬੀ ਐੱਸ ਐੱਨ ਐੱਲ ਦੁਆਰਾ ਇਹ ਪ੍ਰੋਵਾਈਡ ਕੀਤੀ ਗਈ ਸੀ। ਅਤੇ ਫਸਟ ਜਿਹੜੀ ਆਈ ਐੱਸ ਪੀ ਯਾਨੀ ਇੰਟਰਨੈੱਟ ਸਰਵਿਸ ਪ੍ਰੋਵਾਈਡਰ ਦੀ ਪੂਰੀ ਦੁਨੀਆ ਦੀ ਫਸਟ ਕਿਹੜੀ ਕੰਪਨੀ ਸੀ? ਉਹ ਟੈਲਨੈੱਟ ਨਾਮਕ ਇੱਕ ਕੰਪਨੀ ਸੀ। ਓਕੇ ਦੋਸਤੋ, ਇਸ ਵੀਡੀਓ ਵਿੱਚ ਆਪਾਂ ਜਿੰਨੇ ਵੀ ਟੋਪਿਕ ਕਵਰ ਕੀਤੇ ਨੇ ਇਸ ਰਿਲੇਟਡ ਇੱਕ ਐੱਮ ਸੀ ਕਿਊ ਦੀ ਕਲਾਸ, ਜਿਨ੍ਹਾਂ ਵਿੱਚ ਇਹਨਾਂ ਸਾਰੇ ਟੋਪਿਕਾਂ ਦੇ ਰਿਲੇਟਡ ਐੱਮ ਸੀ ਕਿਊ ਕੁਐਸਚਨਸ ਇੰਕਲੂਡ ਹੋਣਗੇ, ਉਹ ਮੈਂ ਥੋੜ੍ਹੀ ਦੇਰ ਵਿੱਚ ਤੁਹਾਨੂੰ ਪ੍ਰੋਵਾਈਡ ਜ਼ਰੂਰ ਕਰਵਾ ਦੇਵਾਂਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਨੈਟਵਰਕ ਕੇਬਲ ਬਾਰੇ। ਤਾਂ ਨੈਟਵਰਕ ਕੇਬਲ ਨੋਰਮਲੀ ਜਿਹੜਾ ਇੰਟਰਨੈੱਟ ਦੀ ਦੁਨੀਆ ਵਿੱਚ ਤਿੰਨ ਤਰ੍ਹਾਂ ਦੀ ਨੈਟਵਰਕ ਕੇਬਲਸ ਯੂਜ਼ ਹੁੰਦੀਆਂ ਨੇ, ਟਵਿਸਟਡ ਪੇਅਰ ਕੇਬਲ, ਕੋਐਕਸੀਕਲ ਕੇਬਲ ਅਤੇ ਆਪਟੀਕਲ ਫਾਈਬਰ ਕੇਬਲ। ਸਭ ਤੋਂ ਪਹਿਲਾਂ ਗੱਲ ਕਰੀਏ ਟਵਿਸਟਡ ਕੇਬਲ ਦੀ। ਇੱਥੇ ਤੁਸੀਂ ਇਮੇਜ ਦੇਖ ਸਕਦੇ ਹੋ ਟਵਿਸਟਡ ਕੇਬਲ ਕਿਸ ਤਰ੍ਹਾਂ ਦੀ ਹੁੰਦੀ ਹੈ। ਇਹ ਟੈਲੀਫੋਨ ਅਤੇ ਇਥਰਾ ਨੈੱਟ ਵਿੱਚ ਇਸ ਕੇਬਲ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹ ਦੋ ਕਿਸਮਾਂ ਦੀ ਹੁੰਦੀ ਹੈ, ਐੱਸ ਟੀ ਪੀ ਜਿਸਦੀ ਫੁੱਲ ਫੋਰਮ ਸ਼ੀਲਡ ਟਵਿਸਟਡ ਪੇਅਰ ਅਤੇ ਯੂ ਟੀ ਪੀ ਅਨਸ਼ੀਲਡ ਟਵਿਸਟਡ ਪੇਅਰ। ਤਾਂ ਹੁਣ ਅਜੇ ਤੁਸੀਂ ਦੇਖ ਸਕਦੇ ਹੋ ਜਿਹੜੀ ਇੱਥੇ ਉੱਪਰਲਾ ਇਹਦਾ ਹਿੱਸਾ ਦਿਖ ਰਿਹਾ ਤੁਹਾਨੂੰ, ਇਸ ਨੂੰ ਟਵਿਸਟਡ ਪੇਅਰ ਕਿਹਾ ਜਾਂਦਾ ਹੈ ਅਤੇ ਇਹ ਸਿਲਵਰ ਦਾ ਜਿਹੜਾ ਦਿਖ ਰਿਹਾ ਆਪਾਂ ਨੂੰ ਇਹ ਫੋਇਲ ਸ਼ੀਲਡ ਕਹਿੰਦੇ ਨੇ, ਅਤੇ ਜਿਹੜਾ ਉੱਪਰ ਦਾ ਜਿਹੜਾ ਕਵਰ ਹੁੰਦਾ ਇਸਨੂੰ ਜੈਕਟ ਕਹਿ ਦਿੰਦੇ ਨੇ। ਕੋਐਕਸੀਅਲ ਟੇਬਲ ਦੀ ਗੱਲ ਕਰੀਏ ਤਾਂ ਇਹ ਟੈਲੀਵਿਜ਼ਨ ਅਤੇ ਐਂਟੀਨਾ ਵਿੱਚ ਯੂਜ਼ ਕੀਤੇ ਜਾਂਦੇ ਨੇ ਅਤੇ ਇਹ ਵੀ ਦੋ ਟਾਈਪ ਦੇ ਹੁੰਦੇ ਨੇ, ਐੱਸ ਟੀ ਪੀ ਅਤੇ ਯੂ ਟੀ ਵੀ। ਇਸਦੀ ਫੁੱਲ ਫੋਰਮ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ ਅਤੇ ਇੱਥੇ ਇਮੇਜ ਵਿੱਚ ਚੈੱਕ ਕਰੋ, ਜੋ ਉੱਪਰਲਾ ਇਹ ਹਿੱਸਾ ਹੁੰਦਾ ਇਸ ਨੂੰ ਸੈਂਟਰ ਕੰਡਕਟਰ ਕਹਿੰਦੇ ਨੇ। ਇਸ ਤੋਂ ਬਾਅਦ ਸੈਕਿੰਡ ਪਾਰਟ ਹੁੰਦਾ ਜਿਹੜਾ ਇਸ ਵਾਇਰ ਦਾ, ਇਸ ਨੂੰ ਆਪਾਂ ਇੰਸੂਲੇਟਿੰਗ ਲੇਅਰ ਕਹਿੰਦੇ ਹਾਂ। ਅਤੇ ਇਸ ਤੋਂ ਬਾਅਦ ਜਿਹੜਾ ਇਹ ਦੋ ਪਾਰਟ ਨੇ ਇੱਥੇ ਇਹਨਾਂ ਨੇ ਮੈਂਸ਼ਨ ਕੀਤੇ ਹੋਏ, ਇਹਨਾਂ ਨੂੰ ਆਪਾਂ ਕੰਡਕਟਿੰਗ ਸ਼ੀਲਡ ਕਹਿ ਦਿੰਦੇ ਹਾਂ ਅਤੇ ਐਜ਼ ਇਟ ਜਿਵੇਂ ਕਿ ਪਹਿਲਾਂ ਤੁਹਾਨੂੰ ਮੈਂ ਦੱਸਿਆ ਇੱਥੇ ਇਸ ਨੂੰ ਜੈਕਟ ਕਹਿ ਦਿੰਦੇ ਨੇ। ਇਸ ਤੋਂ ਬਾਅਦ ਗੱਲ ਕਰੀਏ ਫਾਈਬਰ ਆਪਟੀਕਲ ਕੇਬਲ ਦੀ, ਤਾਂ ਇੱਥੇ ਇਮੇਜ ਵਿੱਚ ਆਪਾਂ ਚੈੱਕ ਕਰ ਸਕਦੇ ਹਾਂ ਇਹ ਵੈਰੀ ਹਾਈ ਵੇ ਬੈਂਡਵਿਡਥ ਵਿੱਚ ਯੂਜ਼ ਹੁੰਦੀਆਂ ਨੇ, ਜਿਵੇਂ ਕਿ ਆਪਾਂ ਕੰਟਰੀ ਟੂ ਕੰਟਰੀ ਯੂਜ਼ ਕਰਨੀ ਹੈ, ਜਿਵੇਂ ਕਿ ਇੱਕ ਕੰਟਰੀ ਤੋਂ ਜਾਂ ਇੱਕ ਸਿਟੀ ਤੋਂ ਦੂਜੀ ਸਿਟੀ ਨੂੰ ਆਪਾਂ, ਮਤਲਬ ਜੇ ਲੌਂਗ ਡਿਸਟੈਂਸ ਵਿੱਚ ਇੱਕ ਕੋਈ ਸਰਵਿਸ ਪ੍ਰੋਵਾਈਡ ਕਰਵਾਉਣੀ ਹੈ ਤਾਂ ਆਪਟੀਕਲ ਫਾਈਬਰ ਕੇਬਲ ਦੀ ਜ਼ਰੂਰਤ ਪੈਂਦੀ ਹੈ। ਅਤੇ ਇੱਥੇ ਇਮੇਜ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੇ ਇਹਨਾਂ ਦੇ ਉੱਪਰ ਇਹ ਬਰਸ਼ ਜਿਹੇ ਦਿਖ ਰਹੇ ਨੇ ਇਹਨਾਂ ਨੂੰ ਕੋਰਸ ਕਹਿੰਦੇ ਨੇ, ਅਤੇ ਇਸ ਤੋਂ ਇਲਾਵਾ ਇੱਥੇ ਜੋ ਲਾਲ ਪੀਲੇ ਨੀਲੇ ਜਿਹੇ ਦਿਖ ਰਹੇ ਨੇ ਇਹਨਾਂ ਨੂੰ ਕੋਟਿੰਗ ਕਹਿੰਦੇ ਨੇ, ਇਸ ਤੋਂ ਇਲਾਵਾ ਯੈਲੋ ਜਿਹੇ ਦਿਖ ਰਹੇ ਇਸ ਨੂੰ ਆਪਾਂ ਕਲੈਡਿੰਗ ਕਹਿੰਦੇ ਹਾਂ, ਇਸ ਤੋਂ ਇਲਾਵਾ ਸਟਰੈਂਥ ਇਸ ਬਲੈਕ ਪਾਰਟ ਨੂੰ ਆਪਾਂ ਕਹਿ ਦਿੰਦੇ ਹਾਂ ਅਤੇ ਜੈਕਟ ਐਜ਼ ਇਟ ਆਪਾਂ ਉਪਰੀ ਭਾਗ ਨੂੰ ਕਹਿ ਦਿੰਦੇ ਹਾਂ। ਸਵਿਚਿੰਗ ਅਤੇ ਸਰਕਟ ਸਵਿਚਿੰਗ ਬਾਰੇ ਵੀ ਪੁੱਛ ਲਿਆ ਜਾਂਦਾ ਹੈ ਕਿ ਪੈਕਟ ਸਵਿਚਿੰਗ ਹੁੰਦੀ ਕੀ ਹੈ, ਤਾਂ ਲੈਸ ਕਨੈਕਸ਼ਨ ਮਤਲਬ ਘੱਟ ਕਨੈਕਸ਼ਨ ਦੀ ਯੂਜ਼ ਕਰਨਾ ਹੋਵੇ, ਮਤਲਬ ਘੱਟ ਦਾਇਰੇ ਵਿੱਚ ਯੂਜ਼ ਕਰਨਾ ਹੋਵੇ ਤਾਂ ਫਿਜ਼ੀਕਲ ਲੇਅਰ ਇਸ ਦਾ ਸੈਕਿੰਡ ਨੇਮ ਹੈ। ਅਤੇ ਸਰਕਟ ਸਵਿਚਿੰਗ ਜਿਹੜੀ ਆ ਓਰੀਐਂਟਲ, ਜੋ ਕਿ ਮੱਧਮ ਏਰੀਏ ਵਿੱਚ ਕਨੈਕਸ਼ਨ ਯੂਜ਼ ਕਰਨਾ ਹੋਵੇ ਉਸਨੂੰ ਆਪਾਂ ਓਰੀਐਂਟਡ ਕਨੈਕਸ਼ਨ ਕਹਿ ਦਿੰਦੇ ਹਾਂ, ਅਤੇ ਇਹ ਨੈਟਵਰਕ ਲੇਅਰ ਹੁੰਦੀ ਹੈ ਤਾਂ ਇਸਦੇ ਸੈਕਿੰਡ ਨੇਮ ਨੇ, ਇਹ ਵੀ ਇੱਕ ਵਾਰੀ ਰੱਟ ਲਓ। ਅਤੇ ਬਾਕੀ ਦੇ ਟੋਪਿਕ ਆਪਾਂ ਨੈਕਸਟ ਕਲਾਸ ਵਿੱਚ ਕਵਰ ਕਰਾਂਗੇ, ਉਦੋਂ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ ਅਤੇ ਇੱਕ ਕਮੈਂਟ ਜ਼ਰੂਰ ਕਰ ਦਿਓ।